ਅਸਲਾਮ ਅਲੈਕੁਮ। ਵਾਲੇਕੁਮ ਸਲਾਮ। ਕੀ ਕਰਨ ਆਏ ਮੋਲ 'ਚ? ਮੋਲ 'ਚੋਂ ਤਾਂ ਉਦਾਂ ਛੋਟਾ ਭਾਈ ਪਿੰਡੋਂ ਆਇਆ ਹੋਇਆ, ਸਾਨੂੰ ਤੇਰਾ ਘੁਮਾਉਣ ਆਇਆ। ਪਿੰਡੋਂ ਆਇਆ ਹੋਇਆ ਭਰਾ ਉਹਨੂੰ ਘੁਮਾਉਣ ਆਏ? ਹਾਂਜੀ। ਪਿੰਡਾਂ ਦੇ ਮੋਲਾਂ 'ਚ ਕਿਉਂ ਆ ਕੇ ਖੁਸ਼ ਹੁੰਦੇ? ਨਹੀਂ, ਐਡਾ ਵੀ ਨਹੀਂ ਉਹ ਖੁਸ਼ ਹੋਣ ਡਿਆ, ਕਿਉਂਕਿ ਇੱਥੋਂ ਦਾ ਮੋਲ ਕੁਝ ਹੋਰ ਆ। ਐਸਾ ਕੀ ਦੇਖਣਾ ਹੁੰਦਾ ਵਾ? ਕੁਝ ਨਹੀਂ, ਬਸ ਦਿਖਾਉਣ ਆਇਆ ਸੀ ਕਿ ਲੋਕ ਕਿਵੇਂ ਇੱਥੇ ਦੇ ਇੰਟਰਟੇਨਮੈਂਟ ਹੋ ਰਹੇ ਨੇ, ਕਿਵੇਂ ਚੀਜ਼ਾਂ ਬਦਲ ਰਹੀਆਂ ਨੇ। ਬਟ ਉੱਦਾਂ ਇੰਟਰਨੈਟ ਹੈਗਾ, ਹਰ ਇੱਕ ਨੂੰ ਇਨਫੋਰਮੇਸ਼ਨ ਪ੍ਰੋਵਾਈਡ ਹੁੰਦੀ, ਬਟ ਇੱਕ ਦੇਖਣਾ ਕੁਝ ਹੋਰ ਗੱਲਾਂ ਹੁੰਦੀਆਂ। ਦੇਖਣਾ ਮਤਲਬ ਰੌਣਕਾਂ ਕਹਿੰਦੀਆਂ ਇੱਧਰ ਉੱਧਰ, ਹੈ ਨਾ? ਹਾਂਜੀ ਹਾਂਜੀ। ਅੱਖ ਮਟਕਾ ਟੈਪ? ਨਹੀਂ ਨਹੀਂ, ਉੱਦਾਂ ਦਾ ਹੈਗਾ ਹੀ ਨਹੀਂ। ਅਸੀਂ ਮਾਵਾਂ ਭੈਣਾਂ ਧੀਆਂ ਹੁੰਦਾ, ਮਾਵਾਂ ਨਹੀਂ ਹੁੰਦੀਆਂ। ਦੱਸੋ ਮੈਨੂੰ ਧੀਆਂ ਭੈਣਾਂ ਸਾਂਝੀਆਂ? ਧੀਆਂ ਭੈਣਾਂ ਆਪਣੀਆਂ ਆਪਣੀਆਂ ਸਾਂਝੀਆਂ ਹੁੰਦੀਆਂ ਨੇ, ਲਾਈਕ ਦਰ ਵਿਟੇ ਮੁਕੰਦਾ ਆਪਣੀਆਂ ਆਪਣੀਆਂ ਸਾਂਝੀਆਂ ਹੁੰਦੀਆਂ। ਕਹਿ ਧੀਆਂ ਭੈਣਾਂ ਹੁੰਦੀਆਂ ਹੀ ਸਾਂਝੀਆਂ ਵਾ? ਤੁਸੀਂ ਪੂਰਾ ਗੱਲ ਸੁਣੀ ਨਹੀਂ ਹੈਗੀ ਨਾ ਕਿ ਮੈਂ ਕਹਿਣਾ ਕੀ ਚਾਹੁੰਦਾ ਵਾਂ। ਲਾਈਕ ਆਪਣੀਆਂ ਆਪਣੀਆਂ ਠੀਕ ਹੈ, ਦੂਸਰਿਆਂ ਦੀ ਤੁਸੀਂ ਗਰੰਟੀ ਨਹੀਂ ਲੈ ਸਕਦੇ, ਤੁਸੀਂ ਇੱਜ਼ਤ ਉਹਨਾਂ ਦੀ ਕਰ ਸਕਦੇ, ਰਿਸਪੈਕਟ ਆਪ ਤੇ ਇੱਜ਼ਤ ਦੇ ਸਕਦੇ ਹੋ। ਗੱਲ ਤਾਂ ਮੈਂ ਕਰਨ ਡਿਆ, ਤੁਸੀਂ ਉਹ ਮੰਨਣ ਨਹੀਂ ਦੇ। ਆਪਣਾ ਤੁਸੀਂ ਧਿਆਨ ਰੱਖੋ, ਆਪਣਾ ਜ਼ਰਫ ਸਹੀ ਰੱਖੋ, ਦੂਜਿਆਂ ਦੀ ਟੈਨਸ਼ਨ ਨਾ ਲਵੋ। ਚਲੋ ਮੇਰਾ ਇੱਕ ਸਵਾਲ ਦੇਣਾ ਉਹਦਾ ਜਵਾਬ ਤੁਸੀਂ ਦੱਸਣਾ, ਐਸਾ ਕਿਹੜਾ ਜਾਨਵਰ ਆ 3 ਸਾਲ ਤੱਕ ਸੋ ਸਕਦਾ? ਜਾਨਵਰ ਦਾ ਤਾਂ ਨਹੀਂ ਪਤਾ ਹੈਗਾ, ਮੇਰਾ ਦੋਸਤ ਹੈਗਾ ਉਹ ਬੜਾ ਸੌਂਦਾ ਵਾ, ਬਟ ਮੈਨੂੰ ਲੱਗਦਾ ਕਿ ਕਦੇ ਕੋਈ ਜਾਨਵਰ ਨਾਲ ਕੰਪੇਅਰ, ਮਤਲਬ ਕਿ 18 ਘੰਟੇ 19 ਘੰਟੇ ਸੁੱਤਾ ਹੀ ਰਹਿੰਦਾ ਵਾ। ਸਹੀ ਕਹਿ ਰਿਹਾ? ਅੱਛਾ ਦੋਸਤ ਆ, ਨਹੀਂ ਫਿਰ ਜਾਨਵਰ ਆ ਉਹਨੂੰ ਜਾਨਵਰ ਨਾਲ ਕੰਪੇਅਰ। ਦੋਸਤਾਂ ਵਿੱਚ ਜਾਨਵਰ, ਕੁੱਤਾ, ਬਿੱਲਾ ਚੱਲਦਾ ਰਹਿੰਦਾ, ਬੜਾ ਕੁਝ ਕਹਿੰਦੇ ਆ। ਜਾਨਵਰ ਹੀ ਕਹਿੰਦੇ, ਸਾਰੇ ਸਮਝਦੇ ਜਾਨਵਰ ਆ, ਸਮਝਦੇ ਜਾਨਵਰ ਨਹੀਂ, ਬਸ ਦੋਸਤ ਹੀ ਜਾਨਵਰ ਕਹਿ ਸਕਦੇ, ਦੂਸਰਿਆਂ ਤੋਂ ਅਗਮ ਚ ਪੈ ਗਿਆ ਉਹ। ਮੈਂ ਨਹੀਂ ਆਣੀ ਇਹ ਜਵਾਬ, ਕੋਈ ਸ਼ੇਰ ਆਂਦਾ? ਹਾਂ ਸ਼ੇਰ ਸੁਣਾ ਦੇ ਤੂੰ ਆਪ ਨੂੰ। ਜੈਸਾ ਤੂੰ ਚਾਹੇ ਵੈਸਾ ਕਰੂੰ ਬਿਲਕੁਲ, ਜੈਸਾ ਤੂੰ ਚਾਹੇ ਵੈਸਾ ਕਰੂੰ ਬਿਲਕੁਲ, ਵੋ ਮੁਝੇ ਛੋੜ ਕਰ ਚਲਾ ਗਿਆ ਹੈ, ਔਰ ਮੈਂ ਠੀਕ ਹੂੰ ਬਿਲਕੁਲ। ਠੀਕ ਹਾਂ, ਉੱਦਾਂ ਦੀ ਕੋਈ ਗੱਲ ਨਹੀਂ, ਫੇਜ਼ ਆਉਂਦੇ ਰਹਿੰਦੇ ਆ ਲਾਈਫ 'ਚੋਂ। ਸਿਹਤਾਂ ਜਦੋਂ ਤੁਸੀਂ ਕਿਸੇ ਟਾਈਮ ਕੰਮ ਲਈ ਸਟਰਗਲ ਕਰ ਰਹੇ ਹੁੰਦੇ ਨਾ, ਉਦੋਂ ਬੋਡੀ 'ਤੇ ਨਹੀਂ ਤੁਸੀਂ ਫੋਕਸ ਕਰਦੇ, ਨਾਲ ਚੱਲਦਾ ਸਟਰਗਲ ਕਰਨ ਲੱਗ ਗਿਆ ਜ਼ਿੰਦਗੀ। ਡਾਕਟਰ ਦੀ ਸਟੱਡੀ ਕਰ ਰਹੇ ਹੋ, ਟਫ ਹੁੰਦੀ ਆ ਥੋੜ੍ਹੀ? ਨਹੀਂ ਪੜ੍ਹਿਆ ਨਹੀਂ, ਪੜ੍ਹਨ ਵਾਲੇ ਲੋਕ ਮੈਨੂੰ ਬਹੁਤ ਵਧੀਆ ਲੱਗਦੇ ਆ, ਅਤੇ ਮੇਰਾ ਦਿਲ ਖੁਸ਼ ਹੁੰਦਾ ਜਦੋਂ ਆ ਕੇ ਖਾਸ ਤੌਰ 'ਤੇ ਮੁੰਡੇ ਕਹਿੰਦੇ ਆ ਕਿ ਅਸੀਂ ਪੜ੍ਹਾਈ ਕਰ ਰਹੇ, ਅਸੀਂ ਕੁਛ ਬਣਨਾ ਚਾਹੁੰਦੇ ਹਾਂ, ਵਧੀਆ ਲੱਗਦਾ। ਡਾਕਟਰ ਬਣਨਾ ਚਾਹੁੰਦਾ, ਬੇਸਿਕਲੀ ਗਾਉਂ ਦੇ ਵਿੱਚ ਉੱਦਾਂ ਦੀ ਫੈਸਿਲਿਟੀਜ਼ ਵਗੈਰਾ ਨਹੀਂ ਹੁੰਦੀਆਂ ਕਿ ਲੋਕਾਂ ਨੂੰ ਪ੍ਰੋਵਾਈਡ ਕੀਤੀਆਂ ਉਸ ਤਰ੍ਹਾਂ ਦੇ ਡਾਕਟਰ, ਮੈਡੀਸਨ ਵਗੈਰਾ। ਲਾਈਕ ਫਾਰਮੈਸੀ ਕਰਕੇ 2 ਸਾਲ ਵਾਲੀ ਬੈਠੇ ਹੁੰਦੇ ਆ, ਜਿਹੜੇ ਉਹਨਾਂ ਨੂੰ ਮੈਡੀਸਨ ਦੀ ਇੰਨੀ ਜ਼ਿਆਦਾ ਇਨਫੋਰਮੇਸ਼ਨ ਨਹੀਂ ਆਉਂਦੀ ਲੋਕਾਂ ਨੂੰ ਕੀ ਦੇ ਰਹੇ ਨੇ। ਇਸ ਲਈ ਮੈਂ ਚਾਹੁੰਦਾ ਕਿ ਕੁਛ ਐਸਾ ਸੈਟਅਪ ਵਿਲੇਜ ਦੇ ਅੰਦਰ ਲੈ ਕੇ ਆਉਂਦਾ ਜਾਏ, ਜਿਨ੍ਹਾਂ ਦੀ ਲੋਕਾਂ ਲਈ ਜਿਹੜੀ ਹੈਗੀ ਨਾ ਜ਼ਿੰਦਗੀਆਂ ਦਾ ਖਿਆਲ ਰੱਖਿਆ ਜਾਵੇ। ਚੰਗੀ ਗੱਲ ਹੈ, ਅੱਛੀ ਸੋਚ, ਬਹੁਤ ਸ਼ੁਕਰੀਆ ਜੀ, ਵਧੀਆ ਹੋ ਗਿਆ। ਅਸਲਾਮ ਅਲੈਕੁਮ। ਵਾਲੇਕੁਮ ਸਲਾਮ। ਵਾਲੇਕੁਮ ਸਲਾਮ। ਕੀ ਕਰਨ ਆਏ ਮੋਲ 'ਚ? ਮੋਲ ਵੇਖਣ ਆਏ। ਚਲ ਉਹਨਾਂ ਨੂੰ ਸਮਝ ਆਉਂਦਾ, ਬਣਦਾ ਵੀ ਆ, ਉਹ ਆਪਣੇ ਆਪ ਨੂੰ ਇੰਝ ਕਰਕੇ। ਵੀਰੇ ਤੈਨੂੰ ਕਿਹਨੇ ਕਿਹਾ ਸੀ ਯਾਰ ਤੂੰ ਲਾਈਟ ਜਿਹਾ ਰੰਗ ਪਾ ਲੈ? ਮੈਨੂੰ ਕੰਮ ਤੋਂ ਚੁੱਕ ਕੇ ਲੈ ਕੇ ਆਏ ਨੇ, ਸੂਟ ਵੀ ਇਹਨਾਂ ਦਾ ਹੀ ਹੈ ਵੀ ਇਹਨਾਂ ਦਾ ਨਹੀਂ ਉਹ। ਚਲੋ ਔਰ ਤੇ ਜੱਚਦਾ ਹੋਣਾ ਵਾ, ਸਮਝ ਆਉਂਦੀ ਹੈ ਰੰਗ, ਸੋ ਸਮਝ ਕੇ ਚੂਜ਼ ਕਰ ਲੈਂਦਾ ਰੰਗ ਵੀਰੇ। ਇਹਨਾਂ ਨੇ ਪੁਆਇਆ ਹੁਣ, ਇਹਨਾਂ ਨੇ ਪਤਾ ਨਹੀਂ ਕੀ ਸੋਚ ਕੇ ਪੁਆਇਆ, ਸਿੱਟਣਾ ਹੋਣਾ ਸੂਟ ਇਹਨੇ ਕਿ ਸਿੱਟਣਾ ਜ਼ਰੂਰ, ਮੈਂ ਦੋਸਤ ਨੂੰ ਪੁਆ ਦਿੰਦਾ। ਇਹ ਹੁਣ ਇਹਨਾਂ ਕੋਲ ਪੁੱਛੋ ਕੀ ਕਰਨਾ ਸੀ ਵੇ, ਇੰਨਾ ਵੈਰ ਲਿਆ ਕਾਤੋਂ? ਵੈਸੇ ਦੇਖਿਆ ਮੈਂ ਆਪ ਚੰਗਾ ਲੱਗਾ, ਕੋਈ ਕੁੜੀ ਯਾਰ ਵੱਲ ਧਿਆਨ ਨਹੀਂ ਨਾ ਦਵੇ, ਇਸ ਵਾਸਤੇ ਇਹੋ ਜਿਹਾ ਸੂਟ ਪਾਇਆ। ਉਂਝ ਵੀ ਧਿਆਨ ਨਹੀਂ ਦੇਈਦਾ, ਕੁੜੀਆਂ ਤੁਹਾਡੇ ਵੱਲ ਨਹੀਂ ਦਿੰਦੀਆਂ ਹੁਣੀਆਂ ਧਿਆਨ। ਇਹ ਵੀ ਅੱਲਾ ਦੀ ਨਿਮਤ ਹੈ ਬੜੀ ਵੱਡੀ। ਇਹ ਵੀ ਸਹੀ ਹੈ, ਕੰਮ ਕੀ ਕਰਦੇ? ਕਾਰਾਂ ਦਾ ਕੰਮ ਹੈ। ਕਾਰਾਂ ਬਣਾਉਂਦੇ, ਧੋਂਦੇ, ਸਾਫ ਕਰ ਕੀ ਕਰਦੇ? ਕਾਰਾਂ ਦੇ ਮਕੈਨਿਕ ਵੀ ਹੈ, ਡੀਲਰ ਵੀ ਹੈ। ਡੀਲਰ ਵੀ ਆ? ਅਰੇ ਵਾਹ, ਲੱਗ ਨਹੀਂ ਰਿਹਾ ਰੰਗ ਤਾਂ ਵੇਖ ਨਹੀਂ ਲੱਗ ਰਿਹਾ ਐਂਗਲ ਤੋਂ।
ਅੱਛਾ, ਲਾਹੌਰ ਦੀ ਜੰਮਪਲ ਆ ਵੀਰੇ? ਲਾਹੌਰ ਦੀ ਜੋ ਹਟਾਉਣ ਦੀ ਜੰਮਪਲ? ਹਾਂਜੀ, ਜੋ ਹਟਾਉਣ ਤਾਂ ਇੰਜ ਦਾ ਨਹੀਂ ਸੀ ਕਦੀ ਬੈਕ ਸਾਈਡ ਤੇ ਕਹਿਣਾ, ਹੁਣ ਬੈਕ ਸਾਈਡ ਨਹੀਂ ਮੈਂ ਵੇਖੀ ਕਹਿੰਦੀ ਆ। ਅੱਜ ਤੁਸੀਂ ਕੀ ਕਰਦੇ? ਮੈਂ ਸਟੂਡੈਂਟ ਹਾਂ। ਵੀਰੇ ਕੀ ਹੋਇਆ, ਸਟੂਡੈਂਟ ਹੈ ਜੇ ਸ਼ਰਮਾਈ ਅੰਦਰ ਮਾਰ ਆ ਕੇ ਦੁੱਲੇ ਜੀ ਸ਼ਰਮਾਉਂਦੇ ਹੁੰਦੇ ਆ, ਪੰਨਾ ਕੀ ਜਾਣਦੇ ਹੋ? ਮੈਂ ਇਹ ਸੋਚਿਆ ਕੁਛ ਨਹੀਂ। ਹਲੇ ਸੋਚਿਆ ਨਹੀਂ ਇਹ ਜੰਮਪਲ ਕਿੱਥੇ ਦੀ? ਲਾਹੌਰ ਦੀ। ਲਾਹੌਰ ਦੀ ਆ? ਅੱਛਾ ਚਲੋ, ਮੇਰਾ ਇੱਕ ਸਵਾਲ ਦੇਣਾ ਉਹਦਾ ਜਵਾਬ। ਅੱਛਾ ਤੁਸੀਂ ਦੱਸਣਾ, ਐਸਾ ਕੀੜਾ ਜਾਨਵਰ ਆ ਜਿਹੜਾ 3 ਸਾਲ ਤੱਕ ਸੋ ਸਕਦਾ? ਇਹੋ ਹੀ ਆ, ਇਹਨੂੰ ਪਤਾ ਹੋਣਾ ਇਹਨਾਂ ਦਾ ਜਾਨਵਰਾਂ। ਦੱਸੋ, ਇੱਕ ਬਣਦਾ ਵਾ ਪਰ ਇਹਦਾ ਨਾਮ ਨਾ ਲਈ, ਠੀਕ ਹੈ ਨਹੀਂ ਲੱਗੇਗਾ, ਤਾਂ ਦਿਲ ਦੁਖੇਗਾ ਵਿਚਾਰਾ। ਮੇਰਾ ਭਰਾ ਐਡਾ ਚੰਗਾ। ਆਈ ਥਿੰਕ ਗੈਂਡਾ। ਉਹ ਕਿਹੜਾ ਗੈਂਡਾ ਰਹਿ 3 ਸਾਲ ਤੱਕ ਸੁੱਤਾ ਰਹਿੰਦਾ? ਨਹੀਂ ਗੈਂਡਾ ਨਹੀਂ ਆ, ਫਿਰ ਹਾਥੀ ਹੋ ਸਕਦਾ। ਹਾਥੀ ਵੇ ਕੋਈ ਹੋਲਾ ਜਾਨਵਰ ਨਹੀਂ ਲੱਭਦਾ ਵਿਆ, ਗੈਂਡਾ ਹਾਥੀ ਇਹ ਫਿਰ ਨਹੀਂ ਆਈਡੀਆ। ਮੈਂ ਹਾਰ ਗਿਆ, ਮੈਂ ਹਾਰ ਗਿਆ। ਤੁਸੀਂ ਦੱਸੋ ਕਿਹੜਾ ਜਾਨਵਰ? ਨਹੀਂ ਪਤਾ, ਮੈਂ ਪਹਿਲੇ ਆ ਰਿਹਾ ਤੁਹਾਡੇ ਤੋਂ। ਅਗਰ ਮਿਲ ਜਾਤੀ ਮੁਝੇ 2 ਦਿਨ ਕੀ ਰਿਆਸਤ, ਤੋ ਮੇਰੀ ਰਿਆਸਤ ਮੇਰੀ ਤੇਰੀ ਤਸਵੀਰ ਕੇ ਸਿੱਕੇ ਚਲਤੇ। ਅਰੇ ਵਾਹ, ਇਹ ਵੀ ਵਧੀਆ ਵਾ, ਬਹੁਤ ਸ਼ੁਕਰੀਆ ਜੀ, ਵਧੀਆ ਹੋ ਗਿਆ ਜੀ। ਨਾਜ਼ਰੀਨ, ਹੁਣ ਵਕਤ ਹੋ ਗਿਆ ਨਿੱਕੀ ਜਿਹੀ ਬ੍ਰੇਕ ਦਾ, ਤੁਸੀਂ ਕਿਤੇ ਨਹੀਂ ਜਾਣਾ, ਚੈਨਲ ਹੀ ਬਦਲਣਾ, ਮੈਂ ਜਲਦੀ ਵਾਪਸ ਆਉਂਗੀ। ਵੈਲਕਮ ਬੈਕ ਨਾਜ਼ਰੀਨ, ਬ੍ਰੇਕ ਤੋਂ ਆਪਾਂ ਵਾਪਸ ਆ ਚੁੱਕੇ, ਗੱਲਬਾਤ ਕਰਦੇ ਇਹਨਾਂ ਨਾਲ। ਅਸਲਾਮ ਵਾਲੇਕੁਮ। ਵਾਲੇਕੁਮ ਸਲਾਮ। ਵਾਲੇਕੁਮ ਸਲਾਮ। ਕੀ ਕਰਨ ਆਈਆਂ ਸੀ ਮਾਲ 'ਚ? ਹਮਲੋਕ ਸ਼ੋਪਿੰਗ ਕਰਨੇ ਆਏ ਥੇ। ਕੀ ਖਰੀਦਿਆ? ਹਮਨੇ ਮੇਕਅਪ ਖਰੀਦਾ। ਏਡੀ ਕੁ ਤੂੰ ਹੈਗੀ ਆ ਮੇਕਅਪ, ਇਹ ਲੈਂਸ ਵੀ ਲਾਏ ਆ? ਹਾਂਜੀ, ਸ਼ੋਪ ਡੇਲੇ ਹੁਣੇ ਤੋਂ ਖਰਾਬ ਕਰ ਲਿਆ ਫੈਸ਼ਨ ਦੇ ਚੱਕਰਾਂ 'ਚ। ਉਹ ਤਾਂ ਪਹਿਲੇ ਸਹੀ ਹੋਇਆ ਪੜ੍ਹ ਪੜ੍ਹ ਕੇ, ਕਹਿੰਦੀ ਪਹਿਲੇ ਖਰਾਬ ਹੋਏ ਆ ਡੇਲੇ। ਨਹੀਂ ਮਤਲਬ ਉਹ ਤੇ ਹਲੇ ਤੇ ਉਮਰ ਹੀ ਨਹੀਂ ਹੈਗੀ ਫੈਸ਼ਨ ਦੀ, ਮੇਕਅਪ ਦੀ। ਮੇਰੀ ਹਾਈਟ ਛੋਟੀ ਹੈ। ਉਮਰ ਕਿੰਨੀ ਆ? 15। ਲੱਗਦੀ ਨਹੀਂ, ਜਾਂ ਮੈਂ ਨਹੀਂ ਮੰਨਦੀ, ਤੂੰ ਤੇ 8-9 ਸਾਲ ਦੀ ਲੱਗਦੀ ਹੋਈ ਆ। ਮੈਂ ਬੜੀ ਹੂੰ, ਮੇਰੀ ਹਾਈਟ ਛੋਟੀ ਹੈ। ਅੱਛਾ, ਐਸਾ ਕਿਉਂ? ਮੈਂ ਖਾਤੀ ਨਹੀਂ ਹੂੰ। ਯਾਰ ਐਸਾ ਕੁਛ ਨਾ ਘਰ ਵਾਲਿਆਂ ਨੂੰ ਪੁੱਛ ਕਿ ਐਸਾ ਕੀ ਆ, ਤੈਨੂੰ ਕੀ ਖਵਾਉਂਦੇ ਆ ਕਿ ਤੂੰ ਵੱਡੀ ਨਹੀਂ ਲੱਗਦੀ? ਦੇਖ ਇੱਧਰ ਦੇਖ, ਬਹੁਤ ਵੱਡੀ ਲੱਗਦੀ ਉਮਰ ਤੋਂ ਬਹੁਤ ਜ਼ਿਆਦਾ, ਹੈ ਨਾ? ਅਤੇ ਬਾਜੀ ਆਪੀ ਕਈ ਕਈ ਤਾਂ ਖਾਲਾ ਵੀ ਗਾਈ ਜਾਂਦੇ ਆ। ਹਿਸਾਬ ਲਾ, ਇੱਧਰ ਝਾਤੀ ਮਾਰ। ਖਾਂਦੀ ਕੀ ਆ ਵੈਸੇ, ਆਪ ਹੀ ਦੱਸ ਦੇ। ਮੈਂ ਫਾਸਟ ਫੂਡ ਖਾਂਦੀ ਹੂੰ ਜ਼ਿਆਦਾ। ਫਾਸਟ ਫੂਡ ਖਾਂਦੀ, ਉਹ ਹੀ ਖਾ ਕੇ ਤਾਂ ਬੇੜਾ ਅੱਗੇ ਰੱਖੋਇਆ। ਅੱਛਾ, ਤੁਸੀਂ ਵੀ ਸ਼ੋਪਿੰਗ ਕਰਨ ਆਏ ਸੀ? ਜੀ। ਕੀ ਕਰ ਲਈ? ਜੀ। ਚਲੋ, ਘਰਦੇ ਕੀ ਪੜ੍ਹਦੇ ਹੋ? ਜੀ। ਕੀ ਬਣਨਾ ਚਾਹੁੰਦੇ ਹੋ? ਡਾਕਟਰ। ਕਿਹੜੀ ਵਾਲੀ ਡਾਕਟਰ? ਕੌਨਸੀ ਵਾਲੀ? ਦਾਣੀ ਬਣ ਜਾਵਾਂ। ਹਾਂ, ਕੌਨਸੀ ਬਣ ਜੂ। ਇਹ ਵੀ ਸਹੀ ਆ। ਤੁਸੀਂ ਕੀ ਬਣਨਾ ਚਾਹੁੰਦੇ ਹੋ? ਮੈਂ ਐਰੋਨੋਟਿਕਲ ਇੰਜੀਨੀਅਰ। ਪਹਿਲੇ ਤਾਂ ਵੱਡੀ ਬਣਨਾ, ਹੈ ਨਾ? ਉਹ ਤੋਂ ਬਾਅਦ ਕੁਛ ਬਣਨਾ। ਹਾਂਜੀ, ਇਹਨਾਂ ਨੇ ਵੀ ਉੱਥੇ ਨੌਕਰੀ 'ਤੇ ਰੱਖਣਾ ਹੈਗਾ, ਨਿਆਣੀ ਆ ਗਈ ਹੈ ਲੈ, ਮਿਹਨਤ ਪੇ ਮਿਹਨਤ ਕਰੇਂਗੇ ਤਾਂ ਰੱਖ ਲੈਂਗੇ। ਅੱਛਾ ਚਲੋ, ਮੇਰਾ ਇੱਕ ਸਵਾਲ ਦੇਣਾ ਜਵਾਬ, ਤੁਸੀਂ ਦੱਸਣਾ ਐਸਾ ਕਿਹੜਾ ਜਾਨਵਰ ਆ ਜਿਹੜਾ 3 ਸਾਲ ਤੱਕ ਸੋ ਸਕਦਾ? ਰੀਚ। 3 ਸਾਲ ਤੱਕ ਸੋ ਸਕਦਾ? ਨਹੀਂ, ਉਹ ਨਹੀਂ ਸੌਂਦਾ ਇੰਨੀ ਦੇਰ, ਉਹਨੂੰ ਬਹੁਤ ਟੈਨਸ਼ਨਾਂ ਹੁੰਦੀਆਂ ਜ਼ਿੰਦਗੀ ਦੀਆਂ। ਨਹੀਂ ਪਤਾ, ਮੇਰਾ ਭਾਈ। ਕਹਿੰਦੀ ਮੇਰਾ ਭਾਈ ਉਹ ਜਾਨਵਰ ਆ? ਨਹੀਂ, ਮੇਰਾ ਭਾਈ ਬਹੁਤ ਪਿਆਰਾ ਹੈ ਵੈਸੇ। ਜਾਨਵਰ ਦੀ ਗੱਲ
पता नहीं मेरा को मैं हार गई चल हार तू चले हार गई ये डिक हैगी एक उंगल लो ये चोक लो वो है आज चलो मैं शेर सुना दो नहीं आता ना दिल होता ना दिल रोता ना दिल दिल से जुदा होता ना आप इतने हसी होते ना दिल आप पे फिदा होता आए ना दिल होता ए मैं बहुत वाइस सुन लिया अंतरा फिर भी सारा दिल होता ही है बहुत शुक्रिया जी वधिया हो गया।